ਸਤਰ 2 ਕਰਾਂਗੇ। ਚਿੜੀਆ ਸਤਰ 2 ਕਰਾਂਗੇ, ਜਿਹਦੇ ਵਿੱਚ ਮੈਂ ਤੁਹਾਨੂੰ ਆਹ ਵਾਲਾ ਧਾਗਾ ਹੈ, ਧਾਗੇ ਦੇ ਵਿੱਚ ਮੋਤੀ ਪਾਉਣਾ ਸਿਖਾਉਂਗੀ। ਸਿੱਖੋਗੇ? ਹਾਂਜੀ ਮੈਮ। ਹੁਣ ਤੁਸੀਂ ਮੈਨੂੰ ਇਹ ਦੱਸੋ ਇਹ ਕੀ ਹੈ? ਰੀਲ। ਰੀਲ ਦੇ ਵਿੱਚ ਕੀ ਲੱਗਿਆ ਹੋਇਆ? ਧਾਗਾ। ਕੀ ਲੱਗਿਆ ਹੋਇਆ ਬੱਚੇ? ਇਹ ਕੀ ਨੇ? ਮੋਤੀ। ਕਿਹਦੇ ਵਿੱਚ ਇਹ? ਕਿਹੜੇ ਰੰਗ ਦੇ ਮੋਤੀ ਨੇ? ਲਾਲ ਰੰਗ ਦੇ। ਵੈਰੀ ਗੁੱਡ। ਕਿਹੜੇ ਰੰਗ ਦੇ ਨੇ? ਇਹ ਵੀ ਮੋਤੀ ਨੇ। ਇਹ ਕਿਹੜੇ ਮੋਤੀ ਨੇ? ਚਿੱਟੇ ਰੰਗ ਦੇ। ਕਿਹੜੇ ਮੋਤੀ ਨੇ ਬੱਚੇ ਇਹ? ਚਿੱਟੇ ਰੰਗ ਦੇ। ਆਪਾਂ ਲਾਲ ਰੰਗ ਦੇ ਤੇ ਚਿੱਟੇ ਰੰਗ ਦੇ ਮੋਤੀ ਐਵੇਂ ਦੇ ਧਾਗੇ ਵਿੱਚ ਪਾਵਾਂਗੇ, ਫਿਰ ਕੀ ਬਣ ਜੂਗੀ? ਮਾਲਾ। ਕੀ ਬਣ ਜੇਗੀ? ਤੁਸੀਂ ਸਾਰੇ ਮੋਤੀ ਧਾਗੇ ਵਿੱਚ ਪਾਓਗੇ? ਹਾਂਜੀ। ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਕਰਕੇ ਧਾਗਾ ਦਊਂਗੀ। ਆ ਲਓ ਬੱਚੇ, ਆਪਣਾ ਧਾਗਾ ਫੜ ਕੇ ਰੱਖਣਾ ਤੁਸੀਂ, ਠੀਕ ਹੈ? ਬੋਲਣਾ ਨਹੀਂ ਵਿੱਚ। ਆਪਣਾ ਆਪਣਾ ਧਾਗਾ ਫੜ ਕੇ ਰੱਖੋ ਸਿਰੇ ਤੋਂ। ਇੱਥੇ ਫੜੋ ਬੇਟੇ, ਆ ਫੜ ਲਓ। ਆ ਲਓ ਜਸ਼ਮੀਤ, ਲੜਨਾ ਨਹੀਂ। ਲਓ ਬੱਚੇ, ਹਨੀ ਸਿੰਘ ਆ ਲਓ ਬੱਚੇ ਤੁਹਾਡਾ। ਅਨਰੀਤ ਤੁਹਾਡਾ ਰੈੱਡ ਲਓ। ਆ ਲਓ ਬੱਚੇ ਤੁਹਾਡਾ। ਆ ਲਓ ਤੁਸੀਂ। ਸਹਿਜਾ ਤੁਸੀਂ ਲਓ ਬੱਚੇ। ਆ ਤੁਸੀਂ ਵੀ ਲਓ ਬੱਚੇ। ਤੁਸੀਂ ਵੀ ਲਓ। ਹਾਂਜੀ। ਹੁਣ ਮੈਂ ਤੁਹਾਨੂੰ ਪਹਿਲਾਂ ਦੱਸੂਗੀ ਕਿਵੇਂ ਪਾਉਣਾ ਹੈ। ਇਹ ਕਿਹੜਾ ਮੋਤੀ ਹੈ? ਚਿੱਟਾ ਮੋਤੀ। ਕਿਹੜਾ ਮੋਤੀ ਹੈ ਬੱਚੇ? ਤੁਸੀਂ ਧਾਗੇ ਨੂੰ ਐਵੇਂ ਸਿਰੇ ਤੋਂ ਫੜਨਾ ਹੈ, ਉਹਦੇ ਵਿੱਚ ਐਵੇਂ ਕਰਕੇ ਇਹਨੂੰ ਪਾਉਣਾ ਹੈ, ਠੀਕ ਹੈ ਬੱਚੇ? ਪੈ ਗਿਆ? ਤਾਂ ਹੁਣ ਤੁਸੀਂ ਪਾਉਣਾ ਸ਼ੁਰੂ ਕਰੋ। ਲਓ ਜੀ, ਪਾਓ ਬੱਚੇ, ਪਾਓ। ਤੁਸੀਂ ਵੀ ਪਾਉਣਾ ਸ਼ੁਰੂ ਕਰੋ, ਮੈਂ ਤੁਹਾਡੀ ਹੈਲਪ ਕਰੂੰਗੀ। ਪਾਓ ਜੀ। ਸਾਰਿਆਂ ਨੇ ਇੱਕ ਇੱਕ ਮੋਤੀ ਹੀ ਲੈਣਾ ਪੈਣਾ। ਇੱਕ ਇੱਕ ਮੋਤੀ ਲੈ ਲਓ। ਤੇ ਬੱਚੇ ਤੁਹਾਨੂੰ ਮੈਂ ਦੱਸਾਂ ਕਿਵੇਂ। ਇੱਥੋਂ ਫੜੋ। ਤੁਹਾਨੂੰ ਵੀ ਮੈਂ ਆਪੀ ਦਊਂਗੀ ਸਾਰਿਆਂ ਨੂੰ, ਠੀਕ ਹੈ? ਹਾਂਜੀ। ਪਾ ਲਿਆ? ਵੈਰੀ ਗੁੱਡ। ਹੁਣ ਤੁਸੀਂ ਚਿੱਟਾ ਮੋਤੀ ਪਾਓ। ਚਿੱਟਾ ਵੀ ਪਾਓ। ਲਓ ਲਓ ਜਸ਼ਮੀਤ, ਵੈਰੀ ਗੁੱਡ। ਹੁਣ ਤੁਸੀਂ ਰੈੱਡ ਕਲਰ ਦਾ ਪਾਓ, ਲਾਲ ਰੰਗ ਵਾਲਾ। ਤੁਸੀਂ ਵੀ ਪਾਓ ਬੇਟੇ। ਪਾ ਦਿਓ, ਪਾ ਦਿਓ। ਇਹ ਵੀ ਪਾ ਦਿਓ। ਹਾਂਜੀ ਪਾਓ। ਪਤਾ ਨਹੀਂ ਨਾ ਕਿਵੇਂ ਪਾਉਣਾ ਤੇ ਮੈਂ ਦੱਸਾਂ ਤੁਹਾਨੂੰ। ਹੋਰ ਪਾਓ। ਆ ਲਓ ਬੱਚੇ, ਐਂ ਕਰਕੇ ਪਾਓ ਸਾਰੇ ਐਵੇਂ, ਠੀਕ ਹੈ? ਹੁਣ ਤੁਸੀਂ ਚਿੱਟੇ ਰੰਗ ਦਾ ਪਾਓ ਜੀ। ਇੱਥੋਂ ਫੜੋ। ਠੀਕ ਹੈ ਜੀ। ਅੱਗੇ ਪਾਓ। ਚਿੱਟੇ ਰੰਗ ਦਾ ਪਾਓ, ਲਾਈਨ 'ਚ ਇਕੱਠੇ ਰਹੋ। ਆ ਵੀ ਪਾਓ। ਦਿਖਾਓ ਜੀ, ਤੁਸੀਂ ਪਾ ਲਿਆ? ਹਾਂਜੀ। ਹੁਣ ਇਹ ਪਾਓ। ਵੈਰੀ ਗੁੱਡ। ਹੋਰ ਪਾਓ ਫਿਰ। ਆ ਦਿਓ ਜੀ। ਹੋਰ ਪਾਓ ਬੇਟੇ। ਆ ਵੀ ਪਾਓ। ਇਹਨੂੰ ਵੀ ਪਾ ਦਿਓ। ਹਾਂਜੀ। ਲਿਆਓ। ਇੱਥੋਂ ਫੜ ਕੇ ਪਾਓ। ਇਹਨੂੰ ਫੜੋ ਐਵੇਂ। ਹੁਣ ਪਾਓ। ਪਾਓ ਜੀ। ਹੋਰ ਪਾਓ। ਹੋਰ ਪਾਓ ਜੀ। ਜਿਨ੍ਹਾਂ ਨੇ ਹੋਰ ਪਾ ਲਿਆ ਨਾ ਉਹ ਹੋਰ ਪਾਓ। ਵੈਰੀ ਗੁੱਡ। ਤੁਸੀਂ ਵੀ ਪਾਓ। ਵੈਰੀ ਗੁੱਡ। ਜਸਮੀਤ ਹੋਰ ਪਾਓ ਬੇਟੇ। ਲਓ ਜੀ। ਹਾਂਜੀ। ਹੋਰ ਪਾਓ। ਮੋਤੀ ਪਾਉਣ ਨਾਲ ਤੁਹਾਡੀ ਕੀ ਬਣ ਜੂਗੀ? ਇਹ ਮਾਲਾ। ਕੀ ਬਣ ਜੂਗੀ? ਆਓ ਜੀ। ਵੈਰੀ ਗੁੱਡ। ਇਹ ਵੀ ਪਾ ਦਿਓ ਬੱਚੇ। ਸਹਿਜ ਪਿਆ ਨਹੀਂ ਤੁਹਾਡੇ ਤੋਂ? ਦੇਖੋ ਕਿਵੇਂ ਪਾਣਾ। ਇਹਨੂੰ ਪਹਿਲਾਂ ਧਾਗੇ ਨੂੰ ਫੜੋ। ਹੁਣ ਪਾਓ ਇਹਦੇ ਵਿੱਚ ਮੋਤੀ। ਆਓ ਜੀ ਐਵੇਂ। ਸਹਿਜ ਐਵੇਂ ਫੜੋ। ਸਹਿਜ ਫੜੋ। ਹੁਣ ਆਪ ਵੀ ਪਾਓ। ਜਿਨ੍ਹਾਂ ਨੇ ਪਾ ਲਿਆ ਮੈਨੂੰ ਦਿਖਾਓ। ਆਪਣੇ ਐਵੇਂ ਕਰਕੇ ਸ਼ੋਅ ਕਰੋ। ਜਸਮੀਤ ਐਵੇਂ ਐਵੇਂ ਫੜੋ ਇਹਨੂੰ।
ਫੜੋ ਐਵੇਂ ਲਿਆਓ ਜੀ ਤੁਹਾਡਾ ਮਨਿੰਦਰਜੀਤ ਲਿਆਓ ਇਹਨੂੰ ਐਵੇਂ ਸ਼ੋਅ ਕਰੋ ਜੀ ਐਵੇਂ ਫੜੋ ਇਹਨੂੰ ਐਵੇਂ ਫੜ ਕੇ ਖੜ ਜਾਓ ਮੈਮ ਕਨੀ ਦੇਖੋ ਇਹਨੂੰ ਐਵੇਂ ਫੜੋ ਹਰਮਨ ਐਵੇਂ ਫੜ ਲਓ ਬੱਚੇ ਐਵੇਂ ਸ਼ੋਅ ਕਰੋ ਇਹਨੂੰ ਐਵੇਂ ਵੈਰੀ ਗੁੱਡ ਤੁਸੀਂ ਵੀ ਲਿਆਓ ਠੀਕ ਹੈ ਇਹ ਫੜ ਲਓ ਹਾਂਜੀ ਲਿਆਓ ਬੱਚੇ ਤੁਹਾਡਾ ਦਿਖਾਓ ਬਾਕੀ ਮਾਲਾ ਦੀ ਕੋਈ ਤੁਹਾਡੀ ਐਵੇਂ ਫੜੋ ਇਹਨੂੰ ਸੀਰੀਆਂ ਤੋਂ ਫੜ ਲਓ ਇੱਥੋਂ ਹੀ ਹਨੀ ਸਿੰਘ ਤੁਹਾਡਾ ਦਿਖਾਓ ਲਿਆਓ ਐਵੇਂ ਫੜੋ ਇੱਧਰੋਂ ਵੀ ਫੜੋ ਇੱਧਰੋਂ ਸ਼ੋਅ ਕਰੋ ਬੱਚੇ ਐਵੇਂ ਹਨੀ ਸਿੰਘ ਲਿਆਓ ਤੁਹਾਡਾ ਜਸ਼ਮੀਤ ਲਿਆਓ ਹੈਡ ਦੋ ਤੁਹਾਡਾ ਹਾਂਜੀ